السلام علیکم ناظرین، الحمدللہ السلام علیکم ناظرین، ہم یہ ایک روہی گاؤں ہے، ریگستان کا علاقہ ہے، وہاں ہیں یہ ہمارے مشتبہ بھائی ہیں، یہ ماشاءاللہ ان کا گاؤں ہے، یہ رقبہ جتنا بھی ہے دیکھ رہے ہیں ماشاءاللہ، یہ بھائیوں کا یہ بہت ہی ہمارے ساتھ محبت فرما رہے ہیں، اور یہ فیصل بھائی اب گھوڑے کی سواری کے لیے نکلے ہیں، اور اللہ تعالیٰ خیر خیر سے جائے، خیر سے ہی آئے یہ فیصل بھائی ارطغرل بن کے آ رہے ہیں، اور ساتھ بمسی بھائی بھی ہاتھ فٹو فٹ فٹو فٹ، واہ مولوی واہ بھائی، چوار تھا بھائی، کامیاب ہے ہاں تیری خیر، علاقے دے بارے جیڑی گل پوچھو اس تو اندر سے سو دوستاں میں دسنا چاہ رہا کہ جڑے اے علاقے جائے ہیں کافی زیادہ سانو تے محبت ملی ہے، دو تین دن تو اس علاقے دا وزٹ کر رہے ہیں، پیار محبت بھی ملی ہے، اگر کوئی دوست ادھر سیر تفریح واسطے آندا ہے خوبصورت ماشاء اللہ ڈٹھے سیر و تفریح کر کے ڈٹھے، کھیت کھلیار بڑے خوبصورت نے، سانو ان پنڈاں دے وچ اتنا سکون آندا ہے بے حد، ساریاں گھاٹیاں چھاواں بہترین خوبصورت ماحول، الحمدللہ بہترین بہترین خوبصورت ماحول ہے ساڈا تاں، اے دوستو اے جڑا علاقہ ہے گا ایک محبتاں دا شہر دے وچ، شور دے اندر عام بندہ جدوں ڈپریشن ہو جاندا ہے اے علاقے چ آوے، کو مہینہ دس دن کڈ کے جائے گا اونوں فائدہ ہوئے گا، کم از کم سکون دے کوئی زندگی دے وچ جڑیاں پریشانیاں ٹینشن ایتھے آ کے وہ بھی مک جاندیاں، تے بھائی جان رن پوچھنا اج کل کی کٹائی کریندے پئے؟ ساڈی کنک دی کٹائی تھئی ہے، ہاں رقبے ویلے تھی گئے، ہوں وا تھی کپاہ کاشت کرے سو یا کوئی تلی وغیرہ کوئی چیز جڑی جڑی مناسب ہوں دے، تلی وغیرہ جڑی گندم جڑی یعنی کنک ہے، ہاں یہ کتنا ٹائم تھیندا ہے؟ یہ تقریباً پانچ مہینے تیار تھی ویندی، پانچ مہینے تھا تیار تھیندی، تے میں نے دیکھا ہے سارا جڑا علاقہ ہے نا ایک کچا ہے، اندے وچ پانی والا سسٹم نہری پانی والا سسٹم نہیں ہے، نہری والا پانی والا کوئی نہیں، تے سولر ٹو ویل لائے ہوئے، ٹریکٹر تے ٹو ویل لائے ہوئے، ٹرپینا لائی ہوئی انہاں دے نال رقبہ سراب ہوندا ہے الحمدللہ، اچھا تے گورنمنٹ دا جویں کوئی شیڈول آسی گورنمنٹ اینو پانی بھی دے دے سی، نہری نظام بنے ہوئے پانی دی پیچھے سارے ملک پورے اچ قلت ہے، تے جویں قلت پوری ہو سی اللہ تعالی دی رحمت ہو سی گورنمنٹ سانو پانی بھی دے سی، پانی بھی دے سی، دوستو اگر آپ اس علاقے میں سیر و تفریح کے لیے آنا چاہتے ہیں آپ ضرور آئیں، علاقے کا نام بھی بھائی سے پوچھیں گے جو نا، اور ادھر جو ہے ٹبے وغیرہ جو آگے بالکل ٹبے بھی ہیں، ٹوبے بھی ہیں نا،
ਤਾਂ ਤਾਰੀਖੀ ਜਗ੍ਹਾ ਦਾ ਕਿਲਾ ਦੀ ਰਾਹ ਬਾਰੇ ਚੋਲਿਸਤਾਨ ਹੈ ਸ਼ਿਕਾਰਗਾਹ, ਤਾਂ ਇਸ ਦੇ ਵਿੱਚ ਸਾਡੇ ਕੋਲ ਕੋਈ ਮਹਿਮਾਨ ਆਵੇ ਸਾਡਾ ਕੰਮ ਹੈ ਮੇਜ਼ਬਾਨੀ ਕਰਨਾ, ਸੈਰੋ ਤਫਰੀਹ ਵਾਸਤੇ ਲੋਕ ਆਉਂਦੇ ਨੇ, ਅਲਹਮਦੁਲਿਲਾ ਹੀ ਦੁਨੀਆ ਖੂਬਸੂਰਤ ਚੀਜ਼ਾਂ ਦੇ ਨਜ਼ਾਰੇ ਲੈਂਦੇ ਨੇ, ਆਪਣਾ ਜ਼ਹਿਨ ਫਰੈਸ਼ ਕਰਦੇ ਨੇ, ਸਾਰੇ ਕੋਲ ਇਤਨਾ ਖਿਦਮਤ ਹੋ ਸਕਦੀ ਉਹ ਵੀ ਉਹਨਾਂ ਦੀ ਕਰੇ ਨੇ। ਬਹੁਤ ਸ਼ੁਕਰੀਆ ਜੀ, ਕਾਫੀ ਜਿਹੜਾ ਨੇ ਇਨ ਲੋਕਾਂ ਨੇ, ਇੱਥੋਂ ਦੇ ਜਾਨਵਰ ਵੀ ਵੇਖੋ ਬਗੈਰ ਪਕੜਿਆ ਸਾਡੇ ਕੋਲ ਆ ਕੇ ਖੜਦੇ ਨੇ, ਹੁਣ ਇਹਨੂੰ ਅਸਾਂ ਖੁੱਲਾ ਛੋੜ ਦਿੱਤਾ ਪਰ ਇਸ ਨੂੰ ਛੋੜ ਦੇਵਾਂਗੇ ਬਾਅਦ ਵੀ ਸਾਡੇ ਕੋਲ ਆ ਵੇਂਦਾ। ਜੀਪ ਦੀ ਰੈਲੀ ਵੀ ਇਸ ਇਲਾਕੇ 'ਚ ਹੁੰਦੀ ਹੈ, ਮਾਹੌਲ ਵੀ ਬੜਾ ਅੱਛਾ। ਹਾਂ, ਜੀਪ ਰੈਲੀ ਹੁੰਦੀ ਮਾਸ਼ਾਅੱਲਾ, ਹੈ ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ ਹੈ, ਕੋਈ ਬੜਾ ਤਮੀਜ਼ ਦਾ ਦਾਰਾ ਹੈ। ਜਿਨ ਦੋਸਤਾਂ ਨੇ ਅਗਰ ਇਲਾਕੇ ਦਾ ਵੀ ਵਿਜ਼ਿਟ ਕਰਨਾ ਤਾਂ ਉਹ ਲਾਜ਼ਮੀ ਕਰਨ। ਅਤੇ ਇਹ ਡੇਰੇ ਦਾ ਨਾਮ ਵੀ ਤੁਸੀਂ ਆਪਣੇ ਦਾ ਦੱਸੋ। ਇਹ ਡੇਰਾ ਜੀ ਗੁਲਾਮ ਮੁਸਤਫਾ ਮੁਲਤਾਨੀ ਦੇ ਨਾਂ ਤੋਂ ਮਸ਼ਹੂਰ ਹੈ, ਸਾਡੇ ਵੱਡੇ ਭਾਈ ਨੇ ਗੁਲਾਮ ਮੁਸਤਫਾ ਮੁਲਤਾਨੀ, ਅਤੇ ਅਲਹਮਦੁਲਿਲਾ ਇਸ ਚੋਲਿਸਤਾਨ ਦੇ ਵਿੱਚ ਬਿਹਤਰੀਨ ਮੇਜ਼ਬਾਨ ਨੇ, ਸਾਡੇ ਕੋਲ ਵਾਕਿਫਕਾਰ ਬੰਦਾ ਵੀ ਆ ਗਏ ਉਸ ਦੀ ਵੀ ਉਤਨੀ ਇੱਜ਼ਤ ਹੋਈ ਹੈ, ਅਨਵਾਕਿਫ ਵੀ ਆ ਗਏ ਉਹ ਵੀ ਸਾਡਾ ਮਹਿਮਾਨ ਹੈ ਭਾਈ ਹੈ ਉਸ ਦੀ ਵੀ ਉਤਨੀ ਇੱਜ਼ਤ ਹੋਈ ਹੈ। ਅੱਲਾਹ ਤਾਲਾ ਨੇ ਜੋ ਸਾਨੂੰ ਮੁਹੱਈਆ ਕੀਤਾ ਆਪਣੀ ਹਸਤੀ ਦੇ ਮੁਤਾਬਿਕ ਅਸਾਂ ਉਹਨਾਂ ਦੀ ਖਿਦਮਤ ਕਰੀ। ਅਲਹਮਦੁਲਿਲਾ, ਇਹ ਆਪਕੋ ਜੋ ਹੈ ਡੇਰਾ ਤਕਰੀਬਨ ₹3900 ਗਵਰਨਮੈਂਟ ਦਾ ਰੇਟ ਹੈ, ਗੱਲੇ ਦਾ ਰੇਟ। ਹਾਂ, ਤੇ ਵੈਸੇ ਜੋ ਵਪਾਰੀ ਚਾਹੁੰਦੇ ਨੇ, ਵਪਾਰੀ ਕੋਈ ₹100 ਘੱਟ 3800 ਨਾਲ, 3750 ਨਾਲ, ਕੁਝ ਫਸਲ ਦੀ ਉਹ ਚੀਜ਼ ਕੰਡੀਸ਼ਨ ਵੀ ਦੇਦੇ ਨੇ, ਜਿਹੜੀ ਸਾਫ ਸੁਥਰੀ ਫਸਲ ਹੈ ਉਸਦਾ ਰੇਟ ਮੁਕੰਮਲ, ਕਿਰਾਇਆ ਭਾੜਾ ਜਿਹੜਾ ਹੁੰਦਾ ਉਹ ਤਾਂ ਵਿੱਚੋਂ ਉਹਨਾਂ ਨੇ ਰੱਖਣਾ ਹੁੰਦਾ, ਬਾਕੀ ਅਸਾਂ ਖੁਦ ਵੀ ਸੈਂਟਰ 'ਤੇ ਦੇ ਸਕਦੇ ਹਾਂ, ਗੌਰਮੈਂਟ ਨੇ ਇੱਥੇ ਸਾਡੇ ਸੈਂਟਰ ਖੋਲ੍ਹੇ ਹੋਏ ਹਨ ਅਤੇ ਸਾਨੂੰ ਸਹੂਲਤਾਂ ਵੀ ਪੂਰੀਆਂ, ਬਾਹਰ ਦਾਣ ਵੀ ਗੌਰਮੈਂਟ ਦਿੰਦੀ ਹੈ, ਤਾਂ ਵਪਾਰੀ ਵੀ ਆਉਂਦੇ ਨੇ ਇੱਥੋਂ ਲੈ ਪੈਂਦੇ ਨੇ, ਜੱਟ ਖੁਦ ਵੀ ਜ਼ਿੰਮੇਦਾਰ ਫਸਲ ਆਪਣੀ ਬਾ ਆਸਾਨੀ ਸੈਂਟਰ ਤਾਈਂ ਪਹੁੰਚਾ ਸਕਦਾ। ਅਤੇ ਦੋਸਤੋ, ਇਹ ਇੱਕ ਮੁਕਤਾਂ ਦਾ ਹੁੰਦਾ, ਅਸੀਂ ਸ਼ਹਿਰੋਂ ਆਏ ਹਾਂ ਘੁੰਮਣ ਫਿਰਨ, ਭਾਈਆਂ ਨਾਲ ਵੀ ਮੁਲਾਕਾਤ ਹੋਈ ਹੈ ਅਤੇ ਫਸਟ ਟਾਈਮ ਹੋਈ ਹੈ, ਮਾਸ਼ਾਅੱਲਾ ਬੜਾ ਹੀ ਪਿਆਰ ਕੀਤਾ ਇਹਨਾਂ ਨੇ, ਇਹਨਾਂ ਦਾ ਵੀ ਬੜਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਇਹਨਾਂ ਨੇ ਪਿਆਰ ਕੀਤਾ, ਤਾਮੁਨ ਕੀਤਾ, ਤੋ ਜਿੰਨਾ ਜ਼ਿਆਦਾ ਸ਼ੁਕਰੀਆ ਅਦਾ ਕਰੇ ਉਤਨਾ ਹੀ ਕੰਮ ਹੈ, ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਮੇਜ਼ਬਾਨੀ ਕੀ ਹੈ। ਤੋ ਆਪ ਦੋਸਤ ਵੀ ਅਗਰ ਇਸ ਤਰ੍ਹਾਂ ਕੇ ਇਲਾਕੇ ਮੈਂ ਇਸ ਤਰ੍ਹਾਂ ਕਿ ਆਪਕੋ ਬੰਦੋਂ ਸੇ ਮੁਲਾਕਾਤ ਹੋ ਜਾਏ, ਔਰ ਕਿਆ ਚਾਹੀਏ ਬੰਦੇ ਦਾ, ਤੋ ਇੱਕ ਬੰਦਾ ਜੋ ਹੈ ਨਾ ਜ਼ਿਹਨੀ ਤੌਰ ਕੇ ਉੱਪਰ ਫਰੈਸ਼ ਹੋ ਜਾਂਦਾ ਹੈ, ਤੋ ਆਪ ਵੀ ਅਗਰ ਚਾਹਤੇ ਹੈ ਕਿ ਇਸ ਤਰ੍ਹਾਂ ਕਾ ਮਾਹੌਲ ਮਿਲੇ ਆਪਕੋ, ਤੋ ਆਪਨੇ ਚੋਲਿਸਤਾਨ ਵਾਲੇ ਇਲਾਕੇ ਮੇਂ ਲਾਜ਼ਮੀ ਆਉਣਾ ਹੈ। ਇਨਸ਼ਾਅੱਲਾ ਨੈਕਸਟ ਵੀਡੀਓ ਮੈਂ ਫਿਰ ਆਪਸੇ ਮੁਲਾਕਾਤ ਹੋਗੀ, ਅੱਲਾਹ ਹਾਫਿਜ਼।